हाँ जी, की हाल चाल ने जी सारे दे। वेलकम टू अनदर ट्रकिंग वीलॉग। आपां अज इत्थे आ ना जी, लिहाई है ना, इत्थे हैगी फैसिलिटी जिथों असीं लोड करदे आ, अज तुहानूं दिखाउंदे आ। सो इत्थे आ गए आपां, इत्थों आपां लोड करदे हुंदे आ। सो मैं कल वास्ते पिकअप करनी आ, कल नूं मैं चलिया जी कैम सैक। इत्थों अबाउट 3 घंटे दी हैगी दूरी है ना रजाइना तो। सो आप उत्थे जाना तो आप लोड कर आए सी। मैं चलो लोडिंग का भी एक इनकलूड कर लें थोड़ा जहा। सो इदा लोड कर दें पहला ना उपर जाके जी तुम देख रहे हो इनू। ओके, ये जी हैगी कहते हैं फॉल प्रोटेक्शन है ना ये। सो ट्रेलर उपर चढ़न के लिए हमेशा असं ये यूज़ करते हैं सेफ्टी करके, ताकि कोई डिग ना जाए। सो इतने आपे उपर पौड़ी उपर चढ़ के जो दुष्कंजे जे ने यह खोलने, तो उपर ट्रेलर के हैचा होंदिया ने है ना, जिन्हें चो आप भरते हो। मैं थोड़ा हमने उपर चल के दिखा है ना। इतने उपर चढ़न के लिए लाइक जो भी इतने आने ना सेफ्टी वेस्ट तो हार्ड हैट पानी पैंती है सानू। सो इदा होंगे ये ट्रेलर ये कहने आप। कॉल आ रही है बट चलो बाद चले जाएंगे। आ हैचा होंदिया ने जिदा देख रहे हो हम ये आप डिपेंडिंग ऑन ट्रेलर आप हैच ओपन करते हैं। सो इनकेस ये ट्रेलर के आप आ वाली हैच ओपन करा तो सेम ये जो है जोड़ा अप ट्रेलर है यदि फ्रंट वाली हैच लोड करते हैं। उसका रीजन या कह लो लॉजिक हैगा भी जोड़ा ये सारे अपने टायर ने गे इन्हों के वेट जो है ईवनली डिस्ट्रीब्यूट करना होंगे है ना। सो जो आप विचाले भार पाने गे तो फिर वो अपने जड़े जो पिछले टायर ने ये भी तो गिम्बल थोड़ा सेंसिटिविटी घट है जी, जोड़े मूरले टायर ने यह इस करके फिर पूरा यूनिफॉर्म जहा वेट आ जाता। इसलिए आप विचाले हैचा खोलते हैं। चलो हम आप हैच खोल के आने तो तुम करो वॉच इन। सो जी इदा ना आप जो गेट है सेफ्टी गेट है यू आप ओपन करके आप चढ़ जाना है तो पहुँच के जी ये हैच है आप हैच खोलते हैं। तो यह हैच खोल के आप मिलते हैं थले ट्रेलर के, फिर आप दस दें अगे लोडिंग का। सो जी ये काम के भी सारा कुछ आप ही करना ना, कोई शिपर नहीं थोड़े तो लिए खड़ा उत्थे ना, थोड़े तो लिए कोई रिसीवर है। तुसी शिपर भी आपदे आप ही हो तो तुसी रिसीवर भी अपने आप ही हो, विच इज़ गुड कि तुसी किस तरह डिपेंड नहीं हो। तुहानू ये काम के लाइक वेटिंग बहुत घट पैंदी है, तो जो भी पैंदी है सारी दी सारी ही टोटली आवरली पेड होंगी है ना। मतलब कोई वो नहीं है 2 घंटे बाद वेटिंग है कुछ इदा का, सारी दी सारी है जी वेटिंग है वो पे होंगी हैगी आप। इस करके वधिया जॉब है। चलो हम आप लोडिंग सिस्टम से जाके मिलते हैं। हाँ जी, सो वीडियो अगे कंटिन्यू करने तो पहला एक रिक्वेस्ट है कि जे तुसी हल तक चैनल नहीं सबसक्राइब किया है तो प्लीज़ जरूर सबसक्राइब करो, ताकि आप होर तुहाडे लई वधिया वधिया कॉन्टेंट लैके आईए है ना। तो अपनी फीडबैक प्लीज़ जरूर दया करो, क्योंकि जब तक तुहाडी फीडबैक नहीं आएगी मैं नहीं पता लग सकता है ना कि कैसी चीज़ें इंप्रूव करनी है या तुसी किदां दा कॉन्टेंट देखना चाहते हो। सो प्लीज़ अपनी फीडबैक जरूर दिओ, चैनल जरूर सबसक्राइब करो, तो लाइक करो वीडियो नूं, तो जरूर शेयर करो किसी होर नाल भी, ताकि कोई होर इंट्रस्टिड है इदा के ब्लॉग देखने के ट्रैकिंग दे या कोई होर जो अपन फीडबैक मिल सकती है एक्स्ट्रा। सो प्लीज़ वीडियो में जरूर शेयर करो, तो अजू जी अगे आप चलते हैं। सो आप इतों
ਵਿਊ ਮਾਰ ਰਹੀ ਹਾਂ ਅਤੇ ਆਪਾਂ ਇੱਥੇ ਖੜ੍ਹੇ ਸੀ ਉਹਦੇ ਨਾਲ ਹੀ ਰਾਈਟ ਸਾਈਡ 'ਤੇ ਸਕੇਲ ਹੈ ਨਾ, ਆਪਾਂ ਸਕੇਲ ਦੇ ਉੱਪਰ ਜਾਂਦੇ ਨਾ ਪਹਿਲਾਂ ਆਪਾਂ ਆਪਾਂ ਆਪਣਾ ਐਮਟੀ ਵੇਟ ਚੈੱਕ ਕਰਨਾ, ਆਫਟਰ ਡੈਟ ਆਪਾਂ ਆਪਦਾ ਜਿਹੜਾ ਲੋਡਿਡ ਵੇਟ ਚੈੱਕ ਕਰਨਾ ਹੈ ਨਾ। ਉਹ ਵਾਲੀ ਸਕੇਲ ਹੈ ਨਾ ਜਿਹੜੀ ਤੁਸੀਂ ਦੇਖ ਰਹੇ ਹੋ ਇੱਥੇ, ਆਪਾਂ ਇੱਥੇ ਜਾਣਾ, ਆਪਾਂ ਇੱਦਾਂ ਘੁੰਮ ਕੇ ਉੱਪਰ ਹੈ ਨਾ ਇੱਥੇ ਜਾਵਾਂਗੇ। ਆਪਾਂ ਸਕੇਲ 'ਤੇ ਨਾ ਦੇਖ ਸਕਦੇ ਟਰੱਕ ਲਾ ਲਿਆ, ਸੋ ਹੁਣ ਆਪਾਂ ਸਕੇਲ 'ਤੇ ਟਰੱਕ ਲਾ ਕੇ ਆਪਾਂ ਇੱਥੇ ਆ ਗਏ ਹਾਂ। ਇੱਥੇ ਤੁਰ ਕੇ ਇੱਕ ਰੂਮ ਆ, ਆਪਾਂ ਰੂਮ ਦੇ ਵਿੱਚ ਜਾਣਾ ਇੱਥੇ, ਅਤੇ ਇੱਥੇ ਐਂਟਰ ਹੋਣ ਦੇ ਲਈ ਆਪਣੇ ਕੋਲ ਕਾਰਡ ਬਣੇ ਹੁੰਦੇ ਆ, ਸੋ ਆਪਾਂ ਇੱਥੇ ਕਾਰਡ ਸਵਾਈਪ ਕੀਤਾ ਅਤੇ ਲੋਕ ਹੋ ਖੁੱਲ੍ਹ ਗਿਆ ਹੈ ਨਾ। ਹੁਣ ਆਪਾਂ ਇੱਥੇ ਆ ਕੇ ਆ ਗਏ, ਹੁਣ ਆਪਾਂ ਇੱਥੇ ਪਿੰਨ ਐਂਟਰ ਕਰਨਾ ਅਤੇ ਲੋ ਜੀ ਕਲੋਲ ਕਰ ਲਈ ਆ। ਮੈਂ ਸੋਚਿਆ ਤੁਹਾਨੂੰ ਸਾਰੀ ਲੋਡਿੰਗ ਦਾ ਉਹ ਇਨਫੋਰਮੇਸ਼ਨ ਦਿਖਾਊਂਗਾ, ਬਟ ਟਰਨਡ ਆਊਟ ਕਿ ਮੈਂ ਵੀਡੀਓ ਔਨ ਕਰਨ ਦੀ ਭੁੱਲ ਗਿਆ। ਸੋ ਚਲੋ ਕੋਈ ਨਹੀਂ, ਨੈਕਸਟ ਟਾਈਮ ਦੇਖਾਂਗੇ ਨਾ, ਆਪਾਂ ਜ਼ਰੂਰ ਬਣਾਵਾਂਗੇ ਕਦੇ ਫਿਰ ਇਹਦੇ ਬਾਰੇ। ਚਲੋ ਹੁਣ ਆਪਾਂ ਚੱਲੀਏ ਜਿੱਥੇ ਲੋਡਿੰਗ ਹੋਣੀ, ਆਪਾਂ ਤੁਹਾਨੂੰ ਉਹ ਜ਼ਰੂਰ ਦਿਖਾ ਸਕਦੇ ਹਾਂ ਨਾ। ਲੈਟਸ ਗੋ। ਚਲੋ ਜੀ ਆਪਣੇ ਇੱਕ ਹੈਚ ਲੋਡ ਹੋ ਗਈ ਆ, ਅਤੇ ਹੁਣ ਆਪਾਂ ਇੱਥੇ ਸਾਈਨ ਆ ਗਿਆ। ਮੈਂ ਹੈਚ ਬਣਾਉਣੀ ਸੀਗੀ ਵੀਡੀਓ ਇਹਦੀ, ਪਰ ਕੋਈ ਨਹੀਂ ਇਹ ਵੀ ਕਦੇ ਅਲੱਗ ਬਣਾਵਾਂਗੇ ਪ੍ਰੋਪਰ ਲੋਡਿੰਗ ਪ੍ਰੋਸੀਜਰ ਦੀ ਨਾ। ਬਟ ਹੁਣ ਆਪਾਂ ਚਲੋ ਦੂਜੀ ਹੈਚ ਲੋਡ ਕਰ ਲਈਏ ਅਤੇ ਫਿਰ ਆਪਾਂ ਇੱਥੋਂ ਨਿਕਲਦੇ ਹਾਂ ਜੀ। ਹੁਣ ਆਪਾਂ ਅਗਲਾ ਕਰਦੇ ਹਾਂ ਅਤੇ ਫਿਰ ਆਪਾਂ ਕੱਲ੍ਹ ਨੂੰ ਸਵੇਰੇ ਕੰਟੀਨਿਊ ਕਰਾਂਗੇ ਬਾਕੀ ਦੀ ਵੀਡੀਓ। ਇਹਨੂੰ ਮੈਂ ਲੋਡ ਕਰਕੇ ਮੈਂ ਯਾਰ 'ਚ ਚਲੇ ਜਾਣਾ, ਅਤੇ ਉਸ ਤੋਂ ਬਾਅਦ ਫਿਰ ਆਪਾਂ ਸਵੇਰੇ 10 ਵਜੇ ਡਿਲੀਵਰੀ ਆਪਣੀ। ਸੋ ਆਪਾਂ 6 ਵਜੇ ਨਿਕਲਾਂਗੇ, ਉੱਥੇ 3-3.5 ਘੰਟੇ ਦੀ ਵਾਟ ਆ, ਆਪਾਂ 4 ਘੰਟੇ ਲੈ ਕੇ ਚੱਲਾਂਗੇ ਆਰਾਮ ਨਾਲ ਹੈ ਨਾ। ਅਤੇ ਚਲੋ ਠੀਕ ਹੈ ਜੀ, ਆਪਾਂ ਜੀ ਗੁੱਡ ਮੋਰਨਿੰਗ ਜੀ ਸਾਰਿਆਂ ਨੂੰ। ਆਪਾਂ ਨੈਕਸਟ ਡੇ ਹੋ ਗਈ ਆ, ਆਪਾਂ ਹੁਣ ਇੱਥੋਂ ਯਾਰਡ 'ਚੋਂ ਨਾ ਨਿਕਲਣ ਲੱਗੇ ਸੀਗੇ, ਮੈਂ ਆਪਣੀ ਟ੍ਰਿਪ ਵਗੈਰਾ ਕਰ ਲਈ ਆ ਅਤੇ ਐਵਰੀਥਿੰਗ ਗੁੱਡ ਟੂ ਗੋ ਆ। ਇੱਥੋਂ 3 ਘੰਟੇ ਦੀ ਵਾਟ 'ਤੇ ਆਪਾਂ ਜਾਣਾ, ਸੋ ਲੈਟਸ ਕੰਟੀਨਿਊ ਅਰ ਜਰਨੀ। ਹਾਂਜੀ, ਸੋ ਆਪਾਂ ਇੱਥੇ ਹੈਗਾ ਮੈਲਵਿਲੀ ਆ ਨਾ, ਪਿਛਲੇ ਹੈਗਾ, ਪਰ ਇੱਥੇ ਅੱਜ ਆਪਾਂ ਖੜ੍ਹੇ ਹਾਂ ਕੋਅਪ ਦੇ ਉੱਪਰ। ਦੈਨ ਇੱਥੇ ਮੈਂ ਸੋਚਿਆ ਚਲੋ 2 ਮਿੰਟ ਵੀਡੀਓ ਬਣਾਈ, ਨਾਲੇ ਉੱਤਲ ਚੈੱਕ ਹੋ ਜੂਗਾ। ਤੁਹਾਨੂੰ ਟਰੱਕ ਦਿਖਾਉਂਦੇ ਹਾਂ ਆਪਾਂ ਆਪਦਾ, ਨਾਲੇ ਗੇੜਾ ਦੇ ਲੈਂਦੇ ਹਾਂ ਨਾ। ਸੋ ਇਹ ਹੈ ਜੀ ਇੱਥੇ ਟਰੱਕ ਸਟਾਪ ਹੋਏ, ਮੇਰਾ ਟਰੱਕ ਇਸ ਦਿਨ ਖਰਾਬ ਹੋਇਆ ਸੀਗਾ ਇੱਥੇ, ਖਰਾਬ ਮਤਲਬ ਇੱਥੋਂ ਟੋ ਕਰਾਇਆ ਸੀ ਕਿਸੇ ਟਰੱਕ ਸਟੋਪ ਤੋਂ, ਅਤੇ ਵੈਸੇ ਟ੍ਰੇਲਰ ਡਰੋਪ ਨਹੀਂ ਕਰਨੀ ਤੇ ਕਿਸੇ ਨੂੰ, ਪਰ ਉੱਦਣ ਇਹ ਮੈਨੂੰ ਕਹਿੰਦੇ ਚੱਲ ਇਟਸ ਓਕੇ ਆ ਵੀ ਤੂੰ ਕੋਈ ਨਹੀਂ ਕਰ ਜਾ ਟ੍ਰੇਲਰ ਡਰੋਪ। ਫਿਰ ਮੈਂ ਆਪਣੇ ਟ੍ਰੇਲਰ ਇੱਥੇ ਡਰੋਪ ਕਰਕੇ ਗਿਆ ਸੀਗਾ, ਅਤੇ ਆਹ ਇੱਥੇ ਡਰੋਪ ਕੀਤੇ ਸੀਗਾ ਕਾਰ ਵਾਸ਼ ਦੇ ਪਿਛਲੇ ਪਾਸੇ। ਵੈਸੇ ਇਹਨਾਂ ਦੀ ਪੋਲਿਸੀ ਹੈ ਵੀ ਕੋਈ ਟ੍ਰੇਲਰ ਡਰੋਪ ਨਹੀਂ ਕਰ ਸਕਦੇ ਹੈਗੇ, ਪਰ ਇਹਨਾਂ ਨੇ ਉੱਦਾਂ ਜਸਟ ਐਕਸੈਪਸ਼ਨ ਦੇ ਦਿੱਤੀ ਵੀ ਕਹਿੰਦੇ ਚੱਲ ਵੀ ਟਰੱਕ ਖਰਾਬ ਆ ਨਾ, ਕਿਉਂਕਿ ਮੈਂ ਫਿਰ ਜੇ ਮੈਂ ਟ੍ਰੇਲਰ ਟੋ ਕਰਾਉਂਦਾ ਨਾਲ ਮੈਨੂੰ ਡਬਲ ਪ੍ਰਾਈਸ ਪੈਣਾ ਸੀ ਨਾ, ਜਿੰਨਾ ਟਰੱਕ ਦਾ ਟੋ ਕਰਾਉਣ ਦਾ ਖਰਚਾ ਉਨਾ ਹੀ ਟ੍ਰੇਲਰ ਟੋ ਕਰਾਉਣ ਦਾ ਖਰਚਾ ਸੀਗਾ। ਸੋ ਮੈਂ ਕੰਪਨੀ ਨੂੰ ਕਾਲ ਕੀਤੀ, ਕਹਿੰਦੇ ਵੀ ਜੇ ਤੂੰ ਬਾਅਦ 'ਚ ਪਿੱਕ ਕਰ ਲਏਗਾ ਤਾਂ ਟ੍ਰੇਲਰ ਡਰੋਪ ਕਰ ਸਕਦਾ ਤੂੰ ਨਾ ਇੱਥੇ। ਅਤੇ ਫਿਰ ਮੈਂ ਸਪੈਸ਼ਲੀ ਉੱਦਣ ਰਾਤ ਨੂੰ ਆਇਆ ਸੀਗਾ, ਅਤੇ ਰਾਤ ਨੂੰ ਆ ਕੇ ਫਿਰ ਮੈਂ ਟੋ ਟਰੱਕ ਇਹ ਨਵੇਂ ਕੰਪਨੀ ਵਾਲਾ ਟਰੱਕ ਚੱਕਿਆ ਆ ਕੇ ਉੱਥੋਂ ਯਾਰਡ 'ਚ, ਅਤੇ ਫਿਰ ਮੈਂ ਕੰਪਨੀ ਵਾਲਾ ਟਰੱਕ ਦੇ ਉੱਪਰ ਆ ਕੇ ਲੈ ਕੇ ਗਿਆ ਸੀਗਾ ਆਪਦੇ ਟ੍ਰੇਲਰ ਆ ਕੇ ਉਹਨੂੰ। ਸੋ ਵਧੀਆ, ਮਤਲਬ ਬਹੁਤ ਫਰੈਂਡਲੀ ਸਟਾਫ ਆ ਇੱਥੇ ਸੇ, ਜੇ ਮਤਲਬ ਕਾਫੀ ਕੂਫੀ ਲੈਣੇ ਮੈਨੂੰ ਸਵੇਰੇ। ਮੈਂ ਵੈਸੇ ਪਤਾ ਨਹੀਂ ਕੀ ਯਾਦ ਹੋ ਗਈ, 2-3 ਦਿਨ ਹੋ ਗਿਆ ਮੈਨੂੰ ਬਹੁਤ ਨੀਂਦ ਆਉਂਦੀ ਆ ਸਵੇਰੇ। ਸੋ ਮੈਂ ਤੱਕ ਮਸਾਂ ਹੀ ਆਇਆ, ਲਾਈਕ ਲਿਟਰਲੀ 2 ਘੰਟੇ 1.5-2 ਘੰਟੇ ਦੀ ਵਾਟ ਆ ਹੈ ਨਾ ਇਹ, ਅਤੇ ਮੈਨੂੰ ਬਹੁਤ ਔਖਾ ਹੋਇਆ ਇੱਥੇ ਆਉਣਾ। ਆਪਾਂ ਰਸਤੇ ਵਿੱਚ ਮੈਨੂੰ ਬਹੁਤ ਨੀਂਦ ਆ ਰਹੀ ਸੀਗੀ, ਮੈਂ ਬਹੁਤ ਦੱਬਿਆ ਫਿਰ ਉਦੋਂ ਬਾਅਦ ਟਰੱਕ ਥੱਕ ਕੇ ਵੀ ਛੇ ਛੇ ਦੀ ਇੱਥੇ ਪਹੁੰਚਾਂ ਮੈਂ,
ਹਨਾ। ਚਲੋ ਹੁਣ ਆਪਾਂ ਇੱਥੋਂ ਚੱਕ ਲਈਏ ਕਾਫੀ ਐਂਡ ਗੁੱਡ ਟੂ ਗੋਆ, ਅਤੇ ਆਪਾਂ ਹੁਣ ਅਗਲੇ ਜੇ ਕਿਤੇ ਹੋਰ ਸਟੋਪ ਮਾਰਿਆ ਉੱਥੇ ਖੜਾਂਗੇ, ਨਹੀਂ ਮੈਨੂੰ ਹੁਣ ਕੋਸ਼ਿਸ਼ ਆ ਵੀ ਆਪਾਂ ਟਾਈਮ ਨਾਲ ਪਹੁੰਚੀਏ, ਕਿਉਂਕਿ ਮੈਨੂੰ ਲੱਗਦਾ ਮੇਰੇ ਕੋਲ ਪੂਰਾ ਪੂਰਾ ਟਾਈਮ ਹੀ ਬਚਿਆ ਹੁਣ, ਹੈ ਨਾ। ਚਲੋ ਓਕੇ ਜੀ। ਰਜਾਈਆਂ ਤੋਂ ਆਪਾਂ ਉੱਥੇ ਰੁਕੇ ਮਾੜਾ ਆ, ਅਤੇ ਆਹ ਪਿੱਛੇ ਮੇਰੇ ਦੇਖ ਚੈੱਕ ਕਰ ਲਓ ਵਿਊ, ਪੂਰੀ ਪਿੰਡ ਵਾਲੀ ਫੀਲਿੰਗ ਆਉਂਦੀ ਆਪਣੇ ਖੇਤਾਂ ਵਾਲੀ ਇੰਡੀਆ ਦੀ। ਸੋ ਆਪਾਂ ਇੱਥੇ ਮਾੜਾ ਖੜੇ ਸੀ, ਇੱਥੋਂ ਆਪਣੇ ਆ ਜਿੱਥੇ ਡਿਲੀਵਰੀ ਕਰਨੀ ਆ ਉਹ ਰਹਿ ਗਏ ਆਲਮੋਸਟ ਅੱਧੇ ਘੰਟੇ ਦੀ ਵਾਟ ਰਹਿ ਗਈ ਹੋਣੀ ਆਪਾਂ ਨੂੰ। ਸੋ ਆਪਾਂ ਪਹੁੰਚ ਜਾਣਾ ਜਲਦੀ, ਅਤੇ ਆਪਾਂ ਫਿਰ ਡਿਲੀਵਰੀ ਫਿਰ ਆਉਂਦੇ ਥੋੜ੍ਹਾ ਜ਼ਿਆਦਾ ਖੜਾਂਗੇ, ਹੁਣ ਮੈਨੂੰ ਥੋੜ੍ਹਾ ਰਸ ਸੀਗਾ ਇਸ ਕਰਕੇ ਮੈਂ ਜ਼ਿਆਦਾ ਰੁਕਿਆ ਨਹੀਂ ਹੈਗਾ, ਅਤੇ ਅੱਗੇ ਚੱਲਦੇ ਹਾਂ ਨਾ ਆਪਾਂ, ਅੱਗੇ ਮਿਲਦੇ ਹਾਂ, ਡਿਲੀਵਰੀ ਕਰ ਲਈ ਹੈ, ਡਿਲੀਵਰੀ ਕਰਕੇ ਫਿਰ ਆਪਾਂ ਆਉਂਦੇ ਹੋਏ ਖੜ ਕੇ ਕਿਤੇ ਤੁਹਾਨੂੰ ਹੋਰ ਖੜਾਂਗੇ ਜੀ। ਸੋ ਆਪਾਂ ਇੱਥੇ ਆ ਗਏ ਜੀ ਕਸਟਮਰ ਲੋਕੇਸ਼ਨ ਦੇ ਉੱਪਰ, ਫਿਰ ਬਾਰ ਬਾਰ ਆਪਣੇ ਖੇਤਾਂ ਦੇ ਵਿੱਚ ਆਏ, ਅਤੇ ਦੇਖ ਸਕਦੇ ਹਾਂ ਸਿਰਫ ਖੇਤੀ ਹੈ, ਅਤੇ ਉੱਧਰ ਮੇਰੇ ਪਿੱਛੇ ਵੀ ਆਪਾਂ ਟਰੱਕ ਲਾ ਤਾ ਲਿਆ ਕੇ, ਅਤੇ ਸਾਰੀਆਂ ਪਾਈਪਾਂ ਬੁੱਕ ਕਰ ਲਈਆਂ ਨੇ, ਰੈਡੀ ਟੂ ਗੋ ਆ ਸਾਰਾ ਕੁਛ। ਵੇਟ ਕਰ ਰਿਹਾ ਮੈਂ ਕਸਟਮਰ ਦੀ, ਬਿਕੋਜ਼ ਉਹ ਕਹਿ ਰਿਹਾ ਸੀ ਕਹਿੰਦਾ ਮੈਂ ਆ ਕੇ ਜਿਹੜਾ ਸਾਈਜ਼ ਵਾ ਨਾ ਅਤੇ ਆਹ ਵਾਲਾ ਇਹਦੀ ਪਾਈਪ ਆ ਹੈ ਨਾ ਨੀਚੇ ਮੈਂ ਤੁਹਾਨੂੰ ਦਿਖਾਉਂਦਾ। ਸੋ ਆਹ ਆਪਾਂ ਉਹਦਾ ਟ੍ਰੇਲਰ ਲਾ ਲਿਆ ਸੀ ਇੱਥੇ ਆ ਕੇ, ਅਤੇ ਕਹਿੰਦਾ ਮੈਂ ਸਾਈਲ ਅਨਲੋਕ ਕਰਦਾ ਆ ਕੇ, ਸੋ ਆਈ ਡੋਂਟ ਨੋ, ਬਟ ਇੱਥੇ ਆਹ ਕਵਰ ਜਿਹਾ ਲੱਗਿਆ ਹੁੰਦਾ ਹੈ ਨਾ ਜਿਹੜਾ ਪਿਆ ਇਹ ਆ ਜਿਹੜਾ ਕਵਰ ਪਿਆ ਇੱਥੇ ਲੱਗਿਆ ਹੁੰਦਾ ਆਹ ਵਾਲੀ ਜਗ੍ਹਾ 'ਤੇ ਜਿੱਥੇ ਆਪਾਂ ਆਪਦੀ ਪਾਈਪ ਫਿੱਟ ਕਰਦੇ ਹਾਂ, ਇੱਥੇ ਕਵਰ ਲੱਗਿਆ ਹੁੰਦਾ ਉੱਪਰ, ਅਤੇ ਉਹ ਕਹਿੰਦਾ ਮੈਂ ਅਨਲੋਕ ਕਰਦਾ, ਬਟ ਇਹ ਅਨਲੋਕ ਪਹਿਲਾਂ ਹੀ ਸੀਗਾ। ਸੋ ਆਪਾਂ ਆਪਦੀ ਪਾਈਪ ਹੋਜ਼ਾਂ ਲਾ ਲਈਆਂ ਹੈ ਨਾ, ਦੋ ਹੋਜ਼ਾਂ ਲੱਗੀਆਂ ਨੇ ਅੱਜ ਇੱਥੇ ਨੋਰਮਲੀ, ਤਾਂ ਜਿਹੜੇ ਲੋਕੇਸ਼ਨ ਹੁੰਦੀਆਂ ਨੇ ਨਾ ਉਹਨਾਂ 'ਤੇ ਇੱਕ ਹੋਜ਼ ਨਾਲ ਹੀ ਸਰ ਜਾਂਦਾ ਹੁੰਦਾ ਵੀ ਆ ਜਿਹੜੀ ਛੋਟੀ ਹੋਜ਼ ਆਪਣੀ ਹੈ ਨਾ ਇੱਥੋਂ ਤੋਂ ਉੱਥੇ ਤੱਕ ਆਪਾਂ ਉਹਨਾਂ ਹਿਸਾਬ ਕਿਤਾਬ ਜਿਹੇ ਨਾਲ ਲਾ ਲੈਂਦੇ ਹੁੰਦੇ ਹਾਂ, ਬਟ ਅੱਜ ਇਹ ਬਣਨਾ ਨਹੀਂ ਸੀਗਾ ਆਪਾਂ ਤੋਂ ਨੇੜੇ, ਪਰ ਸ਼ਾਇਦ ਲੱਗ ਵੀ ਜਾਂਦਾ ਪਰ ਥੋੜ੍ਹਾ ਜਿਹਾ ਉਹ ਹੋ ਜਾਣਾ ਜੀ, ਟੂ ਟਾਈਟ ਹੋ ਜਾਣਾ ਸੀ। ਸੋ ਮੈਂ ਕਿਹਾ ਕਿਉਂ ਆਪਾਂ ਪੰਗਾ ਲੈਣਾ, ਆਪਾਂ ਦੋ ਹੋਜ਼ਾਂ ਲਾ ਲੈਂਦੇ ਆਪਾਂ ਨੂੰ ਕੋਈ ਔਖਾ ਨਹੀਂ। ਸੋ ਆਹ ਹੈਗੀ ਇਹਨਾਂ ਲੋਕੇਸ਼ਨ, ਇਹ ਜਿਵੇਂ ਕਲੋਨੀਆਂ ਹੀ ਹੁੰਦੀਆਂ ਨੇਗੀਆਂ ਹੈ ਨਾ, ਬਾਰ ਬਾਰ ਜਿਵੇਂ ਸ਼ਹਿਰ 'ਚ ਨਹੀਂ ਰਹਿੰਦੇ ਹੈਗੇ ਲੋਕ, ਅਤੇ ਇਹਨਾਂ ਦੀਆਂ ਅਲੱਗ ਕਲੋਨੀਆਂ ਮੈਂ ਹੋਰ ਵੀ ਬਹੁਤ ਅਲੱਗ ਇੱਥੇ ਕਲੋਨੀਆਂ ਹੈਗੀਆਂ ਸਸਕੈਚੂਅਨ ਦੇ ਵਿੱਚ, ਅਤੇ ਜਿੱਥੇ ਅਸੀਂ ਡਿਲੀਵਰੀਆਂ ਕਰਦੇ ਹਾਂ ਜਿਵੇਂ ਇਹਨਾਂ ਨੇ ਇੰਨਾ ਆਪਦਾ ਹੀ ਸਿਸਟਮ ਬਣਾਇਆ ਹੁੰਦਾ, ਇਹਨਾਂ ਆਪਦੀ ਕੰਸਟਰਕਸ਼ਨ ਕਰਦੇ ਹੈਗੇ ਸਾਰੇ। ਸੋ ਇੱਧਰ ਹੀ ਦੇਖ ਸਾਰਾ ਕੁਛ, ਇੱਦਾਂ ਉੱਚਾ ਲੱਗ ਗਿਆ ਹੀ ਸੀਗਾ ਇਹ
ਸੀਗੇ ਇੱਥੇ ਆ ਗਏ ਪਰ ਹਾਂ ਕੋਈ ਆਊਗਾ ਤਾਂ ਅਨਲੋਕ ਕਰੂਗਾ ਫਿਰ ਹੀ ਡਿਲੀਵਰੀ ਹੋਣੀ ਆ ਉਨੇ ਚਿਰ ਕਿਉਂਕਿ ਆਪਾਂ ਵਿਦਆਊਟ ਕਸਟਮਰ ਕਿਉਂਕਿ ਉਹਨੇ ਸਾਈਨ ਵੀ ਨਹੀਂ ਕੀਤੇ ਅਗਲੇ ਤੱਕ ਪੇਪਰਾਂ 'ਤੇ ਸਾਈਨ ਕਰਕੇ ਵੀ ਉਹ ਜੇ ਆਪਣਾ ਕਹਿ ਦੇਣ ਵੀ ਹਾਂ ਗੁੱਡ ਟੂ ਗੋ ਹੈ ਨਾ ਵੀ ਤੁਸੀਂ ਕਰ ਦਿਓ ਡਿਲੀਵਰੀ ਫਿਰ ਹੀ ਆਪਾਂ ਕਰਨੀ ਹੈ ਕਿਉਂਕਿ ਰੱਬ ਨਾ ਕਰੇ ਕੋਈ ਇੰਨਾ ਵੱਧ ਘੱਟ ਹੋ ਜੇ ਕੋਈ ਚੱਕਰ ਅਤੇ ਆਪਾਂ ਐਟਲੀਸਟ ਆਪਾਂ ਨੂੰ ਇਹ ਹੁੰਦਾ ਵੀ ਆਪਣੇ ਕੋਲ ਕਸਟਮਰ ਦੇ ਸਾਈਨ ਨੇ ਨਾ ਵੀ ਗੁੱਡ ਟੂ ਗੋ ਆ ਪਰ ਹਲੇ ਉਹਨਾਂ ਨੇ ਸਾਈਨ ਨਹੀਂ ਕੀਤੇ ਹੈਗੇ ਸੋ ਆਪਾਂ ਇੱਥੇ ਹੀ ਵੇਟ ਕਰਦੇ ਹਾਂ ਚਲੋ ਮੈਂ ਇੱਥੋਂ ਡਿਲੀਵਰੀ ਕਰਾਂ ਸੁਣ ਡਿਲੀਵਰੀ ਡਾਉਨ ਹੁੰਦੀ ਆ ਫਿਰ ਆਪਾਂ ਨਿਕਲ ਕਰਕੇ ਡਿਲੀਵਰੀ ਤੁਰ ਪਏ ਹਾਂ ਅਤੇ ਇੱਥੇ ਹੁਣ ਹਾਈਵੇ ਆ ਇਹ ਹੇਠ ਅਤੇ ਆਪਾਂ ਦੇਖੋ ਆਉਂਦੀ ਆ ਨਾ ਪੰਜਾਬ ਦੀ ਫੀਲਿੰਗ ਪੂਰੀ ਪੂਰੀ ਸਕੈਚਵਾਂ ਦੇ ਵਿੱਚ ਬੰਦਾ ਐਟਲੀਸਟ ਫਾਰਮਿੰਗ ਨੂੰ ਨਹੀਂ ਮਿਸ ਕਰਦਾ ਮੈਨੂੰ ਸ਼ੀਸ਼ਾ ਥੋੜ੍ਹਾ ਜਿਹਾ ਗੰਦਾ ਹੈ ਨਾ ਮੈਂ ਸਾਫ਼ ਨਹੀਂ ਕਰ ਸਕਿਆ ਕਿਉਂਕਿ ਬੱਗ ਲੱਗਦੇ ਬਹੁਤ ਆ ਮੱਛਰ ਬਹੁਤ ਆ ਬਾਕੀ ਸਾਰਾ ਕੁਛ ਠੀਕ ਆ ਮੱਛਰ ਬਹੁਤ ਜ਼ਿਆਦਾ ਆ ਇੱਥੇ ਭਰ ਜਾਂਦਾ ਸਾਰਾ ਟਰੱਕ ਮੇਰਾ ਮੂਹਰੋਂ ਮੈਂ ਧੋਤਾ ਵੀ ਸੀਗਾ ਅਤੇ ਬਟ ਮੈਂ ਲਾਸਟ ਵੀਕ ਨਹੀਂ ਧੋਇਆ ਮੇਰੇ ਤੋਂ ਬਟ ਮੀਂਹ ਨਾ ਸਾਫ਼ ਹੋ ਗਿਆ ਸੀਗਾ ਬਟ ਸਟਿੱਲ ਇਹ ਭਰ ਜਾਂਦਾ ਗਾ ਆ ਕਣਕ ਹੋਈ ਹੋਈ ਇੱਧਰ ਇਹ ਰਾਹ ਵੈਸੇ ਮੈਂ ਆਉਂਦਾ ਹੋਇਆ ਹੋਰ ਰਾਹ ਲੈ ਕੇ ਆਇਆ ਸੀ ਇੱਧਰ ਦੀ ਪਰ ਹੁਣ ਮੈਨੂੰ ਮੈਪਸ ਦੇ ਵਿੱਚ ਦਿਖਾਇਆ ਵੀ ਕਹਿੰਦੇ ਇੱਧਰ ਦੀ ਜ਼ਿਆਦਾ ਨੇੜੇ ਪਊਗਾ ਹੈ ਨਾ ਫਿਰ ਸੋ ਮੈਂ ਉੱਧਰ ਦੂਏ ਪਾਸੇ ਦੀ ਗਿਆ ਨਹੀਂ ਮੈਂ ਇੱਧਰ ਦੀ ਆ ਗਿਆ ਹੈ ਨਾ ਨਹੀਂ ਉਹ ਬਿਕੋਜ਼ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਕਾੜੀ ਨਹੀਂ ਹੈਗੀ ਰਾਹ ਚੱਲਦਾ ਜੀ ਬਹੁਤ ਘੱਟ ਆ ਐਸ ਕੰਪੇਅਰ ਟੂ ਉੱਧਰ ਉਹ ਰਾਹ ਥੋੜ੍ਹਾ ਜ਼ਿਆਦਾ ਚੱਲਦਾ ਕਿਉਂਕਿ ਔਰ ਉਹ ਰਾਹ ਥੋੜ੍ਹਾ ਜ਼ਿਆਦਾ ਵਧੀਆ ਇਹ ਰਾਹ ਇੰਨਾ ਉਹ ਨਹੀਂ ਹੈਗਾ ਮਤਲਬ ਪਲੇਨ ਜਿਹਾ ਨਹੀਂ ਹੈਗਾ ਨਾ ਉੱਬੜ ਖਾਬੜ ਜਿਹਾ ਜ਼ਿਆਦਾ ਆ ਬਟ ਆਪਾਂ ਹੀ ਨੋਰਮਲ ਸਪੀਡ ਨਾਲ ਬਹੁਤ ਹੌਲੀ ਜਾ ਰਹੇ ਹਾਂ ਅੱਜ ਆ ਗਿਆ ਜੀ ਫਰਾਈਡੇ ਫਰਾਈਡੇ ਨੂੰ ਆਪਾਂ ਹੁਣ ਡਨ ਕਰ ਦੇਣਾ ਅੱਜ ਸੈਟਰਡੇ ਦਾ ਲਾਈਕ 50-50 ਚਾਂਸ ਹੁੰਦੇ ਆ ਕੰਮ ਆਉਣ ਦੇ ਇਹ ਵੀਕ ਦੇ ਥੋੜ੍ਹਾ ਛੋਟਾ ਹੋ ਗਿਆ ਵੀਕ ਕਿਉਂਕਿ ਇਹਦੇ ਇਸ ਵਾਰ ਲੌਂਗ ਵੀਕਐਂਡ ਸੀਗਾ ਹੈ ਨਾ ਸਿਵਿਕ ਹੋਲੀਡੇ ਸੀਗੀ ਅਤੇ ਆਪਾਂ ਨੂੰ ਮੰਡੇ ਕੰਮ ਨਹੀਂ ਆਇਆ ਉਹਦਾ ਚਲੋ ਇਟਸ ਓਕੇ ਆ ਮੇ ਬੀ ਜੇ ਕੱਲ੍ਹ ਨੂੰ ਆ ਗਿਆ ਕੰਮ ਤਾਂ ਫਿਰ ਗੱਲ ਉੱਥੇ ਆ ਜਾਣੀ ਹੈਗੀ ਕਿਉਂਕਿ ਆਹ ਵੀਕ ਜਿਹੜਾ ਖਰਚਾ ਹੈਗਾ ਮਤਲਬ ਪੇ ਆ ਕੱਟ ਆਫ ਵੀਕ ਹੈ ਸੋ ਜਿਹੜਾ ਪਿਛਲਾ ਵੀਕ ਲੰਘਿਆ ਸੀਗਾ ਉਹਦੇ 'ਚ ਟਰੱਕ ਬ੍ਰੇਕਡਾਊਨ ਹੋ ਗਿਆ ਸੀ ਸੋ ਉਹ ਸਾਰਾ ਟੋਟਲ ਮਿਲਾ ਕੇ ਆਈ ਥਿੰਕ $4,000 ਦਾ ਬਿੱਲ ਆ $4,4500 ਦਾ ਬਿੱਲ ਆ ਰਿਹਾ ਸਾਰਾ ਕਿਉਂਕਿ ਮੈਂ ਆਇਲ ਚੇਂਜ ਵਗੈਰਾ ਕਰਾਉਣਾ ਸੀ ਉਹ ਫਿਰ ਮੈਂ ਸਾਰਾ ਵਿੱਚ ਹੀ ਕਰਵਾਤਾ ਹੁਣ ਸੋ $4,000 ਬਣਿਆ ਹੁਣ $4,4500 ਹੋਊਗਾ ਚਲੋ ਹੱਥ ਸੋ ਮੈਨੂੰ ਸੀਗਾ ਚੱਲ ਜੇ ਆਹ ਲੱਗ ਜੇ ਤਾਂ ਆਪਣੀ ਕੁਛ ਕੋਸਟ ਕਵਰ ਹੋ ਜੂਗੀ ਬਾਕੀ ਚਲੋ ਜੋ ਹੋਊਗਾ ਇਟਸ ਪਾਰਟ ਆਫ ਲਾਈਫ ਹੈ ਨਾ ਇਹ ਕਿਹੜਾ ਇੱਕ ਦਿਨ ਦਾ ਕੰਮ ਹੈ ਚੱਲੀ ਜਾਣਾ ਇਹ ਤਾਂ ਅਤੇ ਆ ਬੱਦਲ ਦੇਖੋ ਕਿੰਨੇ ਸੋਹਣੇ ਲੱਗਦੇ ਆ ਅੱਜ ਮੌਸਮ ਕੱਲ੍ਹ ਨਾਲੋਂ ਬਹੁਤ ਵਧੀਆ ਕੱਲ੍ਹ ਬਹੁਤ ਗਰਮੀ ਸੀਗਾ 34-35 ਡਿਗਰੀ ਹੋਇਆ ਪਿਆ ਸੀਗਾ ਬਟ ਅੱਜ 21-22 ਕੁਛ ਇੰਨਾ ਕਿ ਦਿਖਾ ਰਿਹਾ ਸੀਗਾ ਹੈ ਨਾ ਅਤੇ ਬਾਹਰ ਵੀ ਵੈਸੇ ਪਤਾ ਲੱਗਦਾ ਸੀਗਾ ਕੱਲ੍ਹ ਤਾਂ ਧੁੱਪੇ ਖੜ੍ਹ ਨਹੀਂ ਹੋ ਰਿਹਾ ਸੀਗਾ ਇੰਨੀ ਜ਼ਿਆਦਾ ਗਰਮੀ ਸੀਗੀ ਇੱਥੇ ਸਕੈਚੋਂ ਦੀ ਗਰਮੀ ਵੀ ਬਹੁਤ ਭੈੜੀ ਹੈ ਕਿਉਂਕਿ ਇੱਥੇ ਜਿਹੜਾ ਸੂਰਜ ਹੈ ਉਹ ਕਾਫੀ ਨੇੜੇ ਆ ਸਕੈਚੋਂ ਅਰਾਊਂਡ ਜੇ ਮੈਂ ਗਲਤ ਨਹੀਂ ਹੈਗਾ ਤਾਂ 2000 ਫੁੱਟ ਦੀ ਹਾਈਟ 'ਤੇ ਆ ਹੈ ਨਾ ਸੀ ਲੈਵਲ ਤੋਂ ਥੋੜ੍ਹਾ ਜਿਹਾ ਉੱਪਰ ਆ ਸੋ
ਇੱਥੇ ਥੋੜ੍ਹੀ ਜਿਹੜੀ ਧੁੱਪ ਆ ਗਈ, ਜਿਵੇਂ ਇੰਡੀਆ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਹਾਂ 30-35 ਡਿਗਰੀ ਟੈਂਪਰੇਚਰ, ਇੰਨੀ ਗਰਮੀ ਲੱਗਦੀ ਨਹੀਂ ਹੈਗੀ, ਬਟ ਇੱਥੇ ਜੋ 35 ਡਿਗਰੀ ਧੁੱਪ ਤੁਸੀਂ ਖੜ੍ਹਦੇ ਹੋ ਕਿਉਂਕਿ ਇੱਥੇ ਧੁੱਪ ਚੁੱਭਦੀ ਹੈ, ਹੈ ਨਾ। ਸੋ ਬਿਕੋਜ਼ ਕਿ ਸੂਰਜ ਨੇੜੇ ਆ, ਇੱਦਾਂ ਆ ਵੀ ਇਹਦਾ ਸਸਕੈਚੁਆਨ ਦੀ ਜਿਵੇਂ ਲਾਈਸੈਂਸ ਪਲੇਟਾਂ ਹੁੰਦੀਆਂ ਨੇਗੀਆਂ ਜਿਹੜੀਆਂ ਵੀ, ਉਹਦੇ 'ਤੇ ਲਿਖਿਆ ਵੀ ਇਹੀ ਆਉਂਦਾ ਹੁੰਦਾ, ਲੈਂਡ ਆਫ ਲਿਵਿੰਗ ਸਕਾਈਜ਼। ਸੋ ਯਾਰ ਲੈਂਡ ਆਫ ਲਿਵਿੰਗ ਸਕਾਈ ਹੈ ਜੀ। ਚਲੋ ਆਪਾਂ ਹੁਣ ਅੱਗੇ ਜਿੱਥੇ ਖੜਾਂਗੇ ਮਾੜਾ ਰੋਟੀ ਖਾਣੀ ਮੈਂ ਖੜ ਕੇ ਕਿਤੇ, ਅਤੇ ਫਿਰ ਆਪਾਂ ਕੰਟੀਨਿਊ ਕਰਦੇ ਹਾਂ। ਹਾਂਜੀ, ਸੋ ਆਪਾਂ ਇੱਥੇ ਆ ਗਏ ਹਾਂ ਆਪਣੇ ਸਵੇਰ ਵਾਲੇ ਸਟੋਪ 'ਤੇ ਵਾਪਸ, ਮੈਲਵਿਲ ਕੋਅਪ 'ਤੇ। ਅਤੇ ਮੈਂ ਇੱਥੇ ਵੇਖ ਲੈਂਦੇ ਹਾਂ ਨਾ ਆਪਾਂ ਪਸ਼ਾਦਾ ਪਾਣੀ ਛਕਦੇ ਹਾਂ, ਅਤੇ ਅੱਜ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਲਾਈਕ ਲਿਟਰਲੀ ਮੇਰੇ ਟਰੱਕ ਦੀ ਲੋਡਡ ਦੀ ਐਵਰੇਜ ਜ਼ਿਆਦਾ ਆ ਰਹੀ ਸੀ ਅੱਜ। ਬਟ ਜੇ ਮੈਂ ਕੰਪੇਅਰ ਕਰਾਂ ਹੁਣ, ਕਿਉਂਕਿ ਮੈਂ ਹੈਡ ਔਨ ਵਿੰਡ ਦੇ ਵਿੱਚ ਜਾ ਰਿਹਾ, ਸੋ ਟਰੱਕ ਦੀ ਐਵਰੇਜ ਬਹੁਤ ਘੱਟ ਆ ਰਹੀ ਆ, ਮਤਲਬ 1.9 ਕਿਲੋਮੀਟਰ ਪਰ ਲੀਟਰ ਦੀ ਐਵਰੇਜ ਦੇ ਰਿਹਾ, ਅਤੇ ਸਵੇਰੇ 2 ਤੋਂ ਉੱਪਰ ਆ ਰਹੀ ਸੀਗੀ ਐਵਰੇਜ, ਹੈ ਨਾ। ਬਟ ਚਲੋ ਜੋ ਹੈਗਾ ਹੁਣ, ਹੈ ਨਾ, ਬਿਕੋਜ਼ ਹਵਾ ਬਹੁਤ ਜ਼ਿਆਦਾ ਆ, ਅਰਾਊਂਡ 40-50 ਕਿਲੋਮੀਟਰ ਦੀ ਚੱਲ ਰਹੀ ਹੈਗੀ, ਇਸ ਕਰਕੇ ਆ ਬਾਹਰ ਦੇਖੋ ਕਾਰ ਵਾਸ਼ ਦੇ ਉੱਤੇ ਲਾਈਨਾਂ ਲੱਗੀਆਂ ਹੋਈਆਂ ਦਿਖਾਉਂਦੇ ਹਨ। ਆਹ ਦੇਖੋ ਕਾਰ ਵਾਸ਼, ਮੈਂ ਕਹਿੰਦਾ ਸਾਰਾ ਮੈਲਵਿਲ ਅੱਜ ਕਾਰ ਵਾਸ਼ ਹੀ ਕਰਾਉਣਾ ਹੈ ਵਾ, ਇੱਥੇ ਮੇਲਾ ਤਾਂ ਹੋਰ ਹੈ ਨਹੀਂ, ਇਹਨਾਂ ਦਾ ਹੀ ਹੈ ਕਾਰ ਵਾਸ਼ ਕੱਲਿਆਂ ਦੇ, ਅਤੇ ਹੋਰ ਕੋਈ ਗੈਸ ਸਟੇਸ਼ਨ ਇੱਕ ਇਹ ਆ, ਅਤੇ ਕਨਾਲੇ ਦੇ SO ਆ, ਉੱਥੇ ਹੈ ਨਹੀਂ ਕਾਰ ਵਾਸ਼, ਜਸਟ ਫਿਊਲ ਸਟੇਸ਼ਨ ਹੀ ਆ। ਅਤੇ ਵਧੀਆ ਇਹਨਾਂ ਦਾ ਨਾ ਹੈਗਾ ਸਿਸਟਮ, ਇੱਧਰ ਕਾਰਡ ਦਾ ਕੋਈ, ਇੱਧਰ ਟਰੱਕਾਂ ਦਾ ਫਿਊਲ ਇੱਥੋਂ ਹੋ ਜਾਂਦਾ, ਇਹਨਾਂ ਦੇ ਕਾਰਡ ਹੈਗੇ ਆ ਇੱਥੇ, ਬਟ ਮੇਰੇ ਕੋਲ ਨਹੀਂ ਹੈਗਾ ਕੋਅਪ ਦਾ ਫਿਊਲ ਕਾਰਡ, ਸਾਡੀ ਕੰਪਨੀ ਨੇ ਦਿੱਤਾ ਨਹੀਂ ਹੈਗਾ ਮੈਨੂੰ, ਮੈਨੂੰ ਕਿਸੇ ਓਨਰ ਪੇਟਰਾਂ ਨੂੰ, ਓਨਰ ਪੇਟਰਾਂ ਨੂੰ ਦਿੱਤੇ ਨਹੀਂ ਇਹਨਾਂ ਨੇ ਕਾਰਡ, ਕਹਿੰਦੇ ਇਹਦੀ ਫਿਊਲ ਕੋਸਟ ਟੂ ਹਾਈ ਹੈ। ਮੈਂ ਚਲੋ ਬੜੇ ਥੋੜ੍ਹੇ ਬੰਦੇ ਨੇ ਕੋਲ ਆਪਸ਼ਨ ਹੋਣੀ ਚਾਹੀਦੀ ਹੈ, ਬਟ ਪਤਾ ਨਹੀਂ ਕੀ ਚੱਕਰ ਹੈ, ਕਿਸੇ 2-3 ਵਾਰ ਅਸੀਂ ਕਹਿ ਚੁੱਕੇ ਹਾਂ ਸਾਰੇ ਜਣੇ, ਪਰ ਨਹੀਂ ਦੇ ਰਹੇ ਹੈਗੇ। ਅਤੇ ਚਲੋ ਜੀ, ਹੁਣ ਮੈਂ ਟਰੱਕ ਨੂੰ ਆਪਾਂ ਕਰੀਏ ਬੰਦ, ਮੈਂ ਟਰੱਕ ਨੂੰ ਨਾ ਥੋੜ੍ਹਾ ਜਿਹਾ ਵੇਟ ਕਰ ਰਿਹਾ ਸੀਗਾ, ਇਹਦੀ ਇਹਨੂੰ ਥੋੜ੍ਹਾ ਜਿਹਾ ਕੂਲ ਡਾਊਨ ਹੋਣ ਦੀ, ਕਿਉਂਕਿ ਜਦ ਆਪਾਂ ਜਦੋਂ ਵੀ ਹਾਈਵੇ 'ਤੇ ਆਉਂਦੇ ਹਾਂ ਟਰੱਕ ਨਾ ਗਰਮ ਹੁੰਦਾ, ਸੋ ਆਪਾਂ ਮੇਕਸ਼ੋਰ ਕਰਨਾ ਹੁੰਦਾ ਕਿ ਜਿਹੜਾ ਟਰੱਕ ਆਪਣਾ ਉਹ ਠੰਡਾ ਹੋ ਜਾਵੇ, ਜਿਹੜਾ ਉਹਦਾ ਟੈਂਪਰੇਚਰ ਦੀ ਜਿਵੇਂ ਹੁਣ 170 ਹੈ ਨਾ, ਹੁਣ 170 ਇੱਥੇ ਤੱਕ ਆ ਜਾਵੇ, ਤਾਂ ਆਪਣੀ ਕੋਸ਼ਿਸ਼ ਹੁੰਦੀ ਆ ਵੀ ਥੋੜ੍ਹਾ ਕੂਲ ਡਾਊਨ ਹੋਊਗਾ। ਚੈੱਕ ਇੰਜਨ ਲਾਈਟ ਕੱਲ੍ਹ ਆ ਗਈ ਆ, ਰੀਜਨ ਕੀਤਾ ਟਰੱਕ ਨੇ, ਅਤੇ ਕੋਈ ਡਿਫਰੈਂਸ਼ੀਅਲ ਪ੍ਰੈਸ਼ਰ ਸੈਂਸਰ ਹੁੰਦਾ ਹੈ ਨਾ, ਜਿਹੜਾ ਕਿ ਜਿਵੇਂ ਡਿਫਰੈਂਸ਼ੀਅਲ ਪ੍ਰੈਸ਼ਰ ਸੈਂਸਰ ਹੁੰਦਾ ਵੀ, ਕਿਉਂਕਿ ਜਿਹੜੇ ਨਵੇਂ ਟਰੱਕ ਨੇ ਨਾ, ਸਭ ਨੂੰ ਪਤਾ ਵੀ DPF ਲੱਗਿਆ ਹੁੰਦਾ ਨਵੇਂ ਟਰੱਕਾਂ ਦੇ ਵਿੱਚ, ਅਤੇ ਉਹ ਮੈਜ਼ਰ ਕਰਤਾ ਜੀ ਪ੍ਰੈਸ਼ਰ ਡਿਫਰੈਂਸ, ਜਿਹੜਾ DPF ਦੀ ਇਨਲੈਟ 'ਤੇ ਆ ਅਤੇ DPF ਦੀ ਆਊਟਲੈਟ 'ਤੇ ਆ, ਦੋਨਾਂ ਦਾ ਜਿਹੜਾ ਡਿਫਰੈਂਸ ਉਹਨੂੰ ਮੈਜ਼ਰ ਕਰਦਾ ਹੈਗਾ। ਸੋ ਉਹਨੂੰ ਉਹਦੇ ਵਿੱਚ ਕੋਈ ਇਸ਼ੂ ਮੈਨੂੰ ਲੱਗਦਾ ਨਹੀਂ ਸੈਂਸਰ ਦੇ ਵਿੱਚ ਕੋਈ ਇਸ਼ੂ ਆ, ਬਿਕੋਜ਼ ਹੁਣ ਉਹ ਕੋਡ 'ਤੇ ਲੈ ਕੇ ਜਸਟ ਲਾਈਟ ਰਹਿ ਗਈ ਆ, ਹੈ ਨਾ। ਆਈ ਡੋਂਟ ਥਿੰਕ ਕਿ ਸੈਂਸਰ ਦੇ ਵਿੱਚ ਇਸ਼ੂ ਆ, ਮੋਸਟ ਲਾਈਕਲੀ ਸੋਫਟਵੇਅਰ ਅਪਡੇਟ ਕਰਾਉਣਾ ਪਊਗਾ। ਸੋ ਮੈਂ ਟਾਈਮ ਲੱਗਿਆ ਦਿਨ ਵੋਲੂ ਮੇ ਵੀ ਕੱਲ੍ਹ ਨੂੰ ਵੋਲਵੋ 'ਤੇ ਜਾ ਕੇ ਆਵਾਂਗੇ ਅਤੇ ਸੋਫਟਵੇਅਰ ਅਪਡੇਟ ਕਰਾਵਾਂਗੇ, ਤਾਂ ਕਿ ਪ੍ਰੋਬਲਮ ਨਾ ਆਵੇ ਆਪਾਂ ਨੂੰ। ਫਿਰ ਟਰੱਕ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ ਨਾ, ਉੱਧਰ ਉਹਨੇ ਰੀਜਨ ਮੰਗਿਆ, ਕੱਲ੍ਹ ਮੈਂ ਰੀਜਨ ਕਰਤਾ, ਅਤੇ ਉਸ ਤੋਂ ਬਾਅਦ ਕੋਈ ਉਹ ਨਹੀਂ ਕਿਹਾ ਹੈਗਾ ਵੀ, ਬਸ ਇੱਕ ਲਾਈਟ ਜੀ ਉਦੋਂ ਨਹੀਂ ਆਈ ਹੈਗੀ। ਐਕਚੁਅਲੀ ਮੈਂ ਜਦੋਂ ਯਾਰ 'ਚ ਆ ਕੇ ਪਹੁੰਚਿਆ ਅਤੇ ਮੈਂ ਟਰੱਕ ਬੰਦ ਕੀਤਾ ਕੂਲਡਾਊਨ ਹੋਣ ਤੋਂ ਬਾਅਦ, ਉਸ ਤੋਂ ਬਾਅਦ ਇਹਦੀ ਇਹ ਲਾਈਟ ਜੀ ਬਲੀ ਹੈਗੀ। ਉਦੋਂ ਕੋਡ ਸੀਗਾ, ਹੁਣ ਕੋਡ ਨਹੀਂ ਹੈਗਾ, ਜਸਟ ਲਾਈਟ ਇਹਨੇ। ਪਿਛਲੀ ਵਾਰੀ ਵੀ ਇੱਦਾਂ ਹੀ ਹੋਏ ਸੀ, ਰੀਜਨ ਆਏ ਸੀ 2-3 ਮਹੀਨੇ ਪਹਿਲਾਂ, ਉਦੋਂ ਵੀ ਇਹਨੇ ਲਾਈਟ ਚਲੀ ਸੀ, ਅਤੇ ਨਾਟ 2-3 ਮਹੀਨੇ, ਮਹੀਨਾ ਡੇਢ ਕੀ ਹੋਇਆ, ਡੇਢ ਕੁ ਮਹੀਨਾ, ਅਤੇ ਉਦੋਂ ਵੀ ਲਾਈਟ ਚੱਲੀ ਸੀ। ਉੱਦਾਂ ਵੀ ਕੋਡ ਆਇਆ, ਨੈਕਸਟ ਡੇ ਕੋਡ 'ਚ ਲੈ ਗਿਆ, ਉਸ ਤੋਂ ਨੈਕਸਟ ਡੇ ਲਾਈਟ ਚੱਲੀ। ਸੋ ਹੋਪਫੁਲੀ ਕੱਲ੍ਹ ਨੂੰ ਲਾਈਟ ਵੀ ਚੱਲੀ ਆਊਗੀ। ਅਤੇ ਚਲੋ ਹੁਣ ਟਰੱਕ ਇਹ ਹੋ ਗਿਆ ਆਪਣਾ ਕੂਲ ਡਾਊਨ ਪੂਰਾ, ਸੋ ਆਪਾਂ ਇਹਨੂੰ ਕਰੀਏ ਬੰਦ, ਅਤੇ ਮੈਂ ਬ੍ਰੇਕ ਲੈ ਕੇ ਆਉਂਦਾ, ਅਤੇ ਫਿਰ ਆਪਾਂ ਕੰਟੀਨਿਊ ਕਰਦੇ ਹਾਂ। ਹਾਂਜੀ, ਜੇ ਇੱਕ ਚੀਜ਼ ਦਿਖਾਉਣੀ ਸੀ ਨਾ, ਜਦੋਂ ਆਪਾਂ ਸਸਕੈਚੁਆਨ ਦੇ ਵਿੱਚ ਟਰੈਵਲ ਕਰਦੇ ਹਾਂ ਨਾ, ਇੱਕ ਚੀਜ਼ ਜਿਹੜੀ ਬਹੁਤ ਕਾਮਨ ਹੈ, ਅਤੇ ਸਿੰਗਲ ਰੋਡ ਹੁੰਦੇ ਨੇ, ਅਤੇ ਸਿੰਗਲ ਰੋਡਾਂ ਦੇ ਉੱਪਰ ਇੱਕ ਚੀਜ਼ ਜਿਹੜੀ ਬਹੁਤ ਕਾਮਨ ਹੈ, ਉਹ ਇਹ ਹੈਗੀ ਹੈ ਫਾਰਮ ਇਕਵਿਪਮੈਂਟ, ਬਹੁਤ ਮਿਲਦੇ ਆ, ਟਰੈਕਟਰ ਹੋ ਗਏ ਜਾਂ ਆਹ ਜਿਵੇਂ ਸਪਰੇ ਵਾਲੀ ਮਸ਼ੀਨ ਲੱਗਦੀ ਆ, ਇੱਦਾਂ ਦਾ ਬਹੁਤ ਕੁਛ ਹੈ ਜਿਹੜਾ ਤੁਹਾਨੂੰ ਨੋਰਮਲੀ ਸੜਕਾਂ ਦੇ ਉੱਪਰ
ਜਿੰਨਾ ਹਾਈਵੇਜ਼ ਉੱਪਰ ਦੇਖਣ ਨੂੰ ਮਿਲ ਜਾਂਦਾ। ਚਲੋ ਆਹੀ ਸੀ ਛੋਟੀ ਚੀਜ਼ ਹੈ ਨਾ ਬਸ ਦਿਖਾਉਣੀ। ਚਲੋ ਜੀ ਆਪਾਂ ਪਹੁੰਚ ਗਏ ਹਾਂ ਦੁਬਾਰੇ ਆਪਣੇ ਲੀਹਾਈ ਹੈ ਨਾ, ਜਿੱਥੋਂ ਆਪਾਂ ਕੱਲ੍ਹ ਲੋਡ ਕੀਤਾ ਸੀਗਾ। ਸੇਮ ਲੋਕੇਸ਼ਨ 'ਤੇ ਹੁਣ ਮੈਂ ਇੱਥੇ ਹੈਚਾ ਖੋਲ੍ਹਣ ਦੇ ਲਈ ਟਰੱਕ ਲਾਇਆ ਹੋਇਆ ਹੈ ਨਾ, ਤੁਸੀਂ ਦੇਖ ਸਕਦੇ ਹੋ ਮਿਰਰ ਦੇ ਵਿੱਚ ਦੀ। ਅਤੇ ਬਸ ਹੁਣ ਆਪਾਂ ਇੱਥੋਂ ਕੱਲ੍ਹ ਦਾ ਲੋਡ ਆਇਆ ਆਪਣਾ, ਕੱਲ੍ਹ ਦਾ ਲੋਡ ਹੈਗਾ ਸਵਿਫਟ ਕਰੰਟ ਦਾ। ਆਪਾਂ ਕੱਲ੍ਹ ਦਾ ਲੋਡ ਵੀ ਇੱਕ ਹੋਰ ਬਲੌਗ ਬਣਾਵਾਂਗੇ ਕੱਲ੍ਹ ਦਾ। ਅਤੇ ਆਪਾਂ ਕਿਉਂਕਿ ਕੱਲ੍ਹ ਨੂੰ ਜਾਣਾ ਹਾਈਵੇ 1 ਈ ਟੂਵਰਡਸ ਵੈਸਟ, ਆਪਾਂ ਜਾਣਾ ਕੈਲਗਰੀ ਵੱਲ ਨੂੰ ਹੈ ਨਾ, ਇੱਥੋਂ ਮੂਸਚਾ, ਮੂਸਚਾ ਤੋਂ ਸਵਿਫਟ ਕਰੰਟ। ਸੋ ਆਪਾਂ ਅਰਾਊਂਡ 2.5 ਘੰਟੇ 3 ਘੰਟੇ ਦੀ ਡਰਾਈਵ ਹੈ। ਟਰੱਕ ਦੇ ਵਿੱਚ 3 ਘੰਟੇ ਦੀ ਹੈ, ਕਾਰ 'ਚ 2.5 ਘੰਟੇ ਲੱਗਦੇ ਹੈ। ਸੋ ਵੀਡੀਓ ਨੂੰ ਆਪਾਂ ਹੋਰ ਲੰਬਾ ਨਹੀਂ ਕਰਦੇ ਅਤੇ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ ਜਾਂ ਕਮੈਂਟ ਕਰਕੇ ਦੱਸ ਸਕਦੇ ਹੋ ਆਪਾਂ ਹੋਰ ਕੀ ਇੰਪਰੂਵਮੈਂਟ ਕਰੀਏ, ਤਾਂ ਕਿ ਆਪਾਂ ਆਪਣੇ ਕੰਟੈਂਟ ਨੂੰ ਥੋੜ੍ਹਾ ਵਧੀਆ ਕਰ ਸਕੀਏ। ਅਤੇ ਜਦੋਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਮਤਲਬ ਥੋੜ੍ਹੀ ਮੋਟੀਵੇਸ਼ਨ ਮਿਲਦੀ ਹੈ ਨਾ। ਜਿੱਦਾਂ ਮੈਂ ਪਹਿਲਾਂ ਵੀ ਕਿਹਾ ਗਾ, ਮੋਟੀਵੇਸ਼ਨ ਮਿਲਦੀ ਆ ਹੋਰ ਕੰਟੈਂਟ ਕ੍ਰੀਏਟ ਕਰਨ ਦੇ ਲਈ। ਅਤੇ ਤੁਸੀਂ ਜੇ ਕੋਈ ਹੋਰ ਕਿਸੇ ਟੋਪਿਕ ਦੇ ਰਿਲੇਟਡ ਕੋਈ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਮੈਨੂੰ ਕੰਟੈਂਟ ਦਾ ਆਪਣੇ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ, ਆਪਾਂ ਉਹਦੇ ਰਿਲੇਟਡ ਵੀਡੀਓ ਬਣਾ ਸਕਦੇ ਹਾਂ ਕਿ। ਅਤੇ ਜਾਂ ਫਿਰ ਤੁਸੀਂ ਮੈਨੂੰ ਮੇਰੀ ਇੰਸਟਾਗ੍ਰਾਮ ਆਈ ਡੀ balwinder.sdeol ਉਹਦੇ 'ਤੇ ਫੋਲੋ ਕਰੋ, ਉਹਦੇ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਹੈ ਨਾ। ਬਾਕੀ ਆਪਾਂ ਹੋਰ ਮੈਂ ਸੋਚ ਰਿਹਾ ਫੇਸਬੁੱਕ 'ਤੇ ਵੀ ਸ਼ੁਰੂ ਕਰਾਂ ਪੇਜ, ਬਸ ਹਾਲੇ ਕੋਈ ਇੰਨੀ ਕਾਹਲੀ ਨਹੀਂ, ਹਾਲੇ ਇੱਕ ਜਗ੍ਹਾ ਵੀ ਫੋਕਸ ਹੋ ਜਾਵੇ ਆਪਣਾ ਹੈ ਨਾ। ਸੋ ਚਲੋ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਕੱਲ੍ਹ ਦੇ ਬਲੌਗ 'ਚ।